अज मैं करना सी बॉर्डर क्रॉस, हालात इन्ने गुड नहीं हैगी। जी वाहिगुरु जी का खालसा, वाहिगुरु जी की फतेह। एंड वेलकम बैक ऑन माय चैनल। मैं हाँ हरजीत सिंह, मैं जा रहा जी ऑस्ट्रेट इंडिया बाय रोड विद माय कैंपर एंड माय फोर्ड रेंजर। सो एक प्रॉब्लम पै गई है जी, जेडे हुणे ट्रैवलर आए सन वो दस रहे सी ईरान बॉर्डर दे एरिया दे लागे लागे काफी बर्फ पई है, रस्ता जेड़ा वा जाम होया पिया, माइनस अगे 13 होण वाला वा अगले 2-3 दिनां दे विच विच। अज मैं करना सी बॉर्डर क्रॉस, सो फिर मैं रिसर्च की भी की हालात उधर दा, वाकई हालात इन्ने गुड नहीं हैगे। इस करके नवी प्लानिंग बनाई है कि इतों अद्धा घंटा दूरी ते जिहड़ी मैं सिटी सड़क है ना एयरसूरम, उत्थे आपां चलदे हां, उत्थे एक्सप्लोर करदे हां सिटी, नाले नाले जिन्ना चिर तक माहौल ठीक नहीं हुंदा उन्ना चिर तक वेट करदे हां। आपां जिन्ने पहाड़ां दे उपर बर्फ पई है ना, ये है मेरी डायरेक्शन, इधर नूं मैं जाणा अगे। उधर सारे बहुत ज्यादा बर्फ पै चुकी है ते गांह आउण वाले जिहड़े अज ते कल 2 दिन माइनस 13-13 डिग्री टैंपरेचर होण वाला। मैं सोचिया यार ईरान दा बॉर्डर अज पार करिए ते निकलीए फिर आपां अगे, बट चलो जो वाहिगुरु जी नूं मंजूर हुंदा चंगा ही हुंदा। इत्थे रुक गए आपां, आ तुहानूं दस्सिया सी मैं कि शहीदां दी जगह ते आपां रुके सीगे, इत्थे कौम दे जो भी शहीद होए ने। सो वधिया रही नाइट, इत्थे ठंड काफी हो चुकी है। चलिए फिर सिटी वल नूं। बॉर्डर सीगा सिर्फ इत्थों 1.5-2 घंटे का रस्ता, हुण मैं अद्धा घंटा जे मैं पिछे नूं जाऊंगा दैट मीनस के जदों मैं बॉर्डर वल नूं जाऊंगा 2.5 घंटे का रस्ता मैनूं जिहड़ा पैणा फिर बॉर्डर तक। चलो जो भी है यार, चढ़दी कढ़ाई आ, चलदे आ फिर वापस सिटी एक्सप्लोर करदे आ, उत्थे रहिंदे आ। यार मैं सोच रहा कि जे कोई कैंपिंग साइट मिल गई, जिहड़ी कि मुमकिन नहीं आ, मिलनी नहीं आ क्योंकि मैं पहले भी सर्च कर चुका कैंपिंग साइट कितें है नहीं आ, बेस्ट ये कि सेफ जगह से गड्डी पार्क कर लिए, क्योंकि मेरा ना यार समान समून का काफ़ी है खतरा, हूँ जिंदा ई स्कूटर गवाचा थोड़ा जहा अवेयर हाँ मैं उदन का। ई स्कूटर ने एक वार्निंग दी है पहले जिथे मर्जी गड्डी खिलार के चल जाए ई स्कूटर के नाल। सो बेस्ट ये कि किसी होटल की पार्किंग कार पार्क करिए ते होटल बुकिंग कर लिए, बाकी देखते हैं सिटी के अंदर जाके। इत्थे हो रही है बारिश ते उधर पै रही होनी है स्नो, वधिया डिसीजन लिया यार, नहीं गए आपां उधर नूं। ओ देखो नाल दे सारे पहाड़ा दे बर्फ पई हुई है उपर, ते बदल चंगा जबरदस्त होया पिया अज। सड़कां भर गईयां जे बर्फ नाल पूरियां, जे मैं चल जांदा ना अगे नूं ते काम अपना खराब सीगा। ये अजे सिटी जिहड़ी आ काफी डाउन आ, मतलब ऊंचाई ते नहीं आ, जे आपां ऊंचाई वल नूं जांदे ते की कुछ बनना सी, ओह देखो भजाई जांदा पतंदर है। चलो जो भी महाराज करते चंगा ही करते, आप सही समय की वेट करते, उन्ना चिर तक इतने आप सिटी चो रुक लैने। चौंका से बर्फ चंगी तरह पै चुकी है, मार्केट सारा कुछ बर्फ ना भर चुका जी, इतने पूरा सिटी सेंटर के लंघ के जा रहा। जो मैं होटल एड्रैस पाया वो सिटी सेंटर के बिल्कुल लागे आ, जेड़े तो लोग स्नो च गड्डी चलाते उन्होंने तो पता। आ देखो जिदा हम मैं ब्रेक मारनी ना, देखो गड्डी किदा धक्के लै जाना गड्डी ने, अभी देखियो आ देखो गड्डी खिच के खड़ रही है, ब्रेक बाज नहीं रही, उत्थे बड़े ध्यान ना गड्डी चलानी पैंदी स्नो दे विच, जिहड़े चलाउंदे उन्होंने तो पता है। लो जी मैं पहुंच गया होटल कोल, सो देखदे आ की प्राइस होंदा होटल दा। booking.com ते देखिया सीगा, उत्थे प्राइस जिहड़ा वा जो लिखिया, शायद मैं क्या डायरेक्ट गल करके घट जावे प्राइस, फिर उहनां नाल गलबात करके फिर मैं दसदा तुहानूं की बणदा। गल अपनी बन गई आ, सही जगह सेफ जगह गड्डी पार्क उन्हें करवाती है। ये क्या उन्होंने कि जे तुसी 3 नाइट लिए रहेंदे हैं तो तुहानू 15 यूरो पर नाइट आपां दे दांगे, फिलहाल तो 1 नाइट ही आ, तो जे 3 नाइट का हो गया तो फिर 15 यूरो पर नाइट जी सानू इत्थे रूम पवेगा। तो मैं क्या यार बुकिंग बाद च करनी है, पहला मैं करे रूम देखना, सैकंड फ्लोर ते रूम 211 नंबर आ, एक रूम झाती मार आने। नाले कहिंदा कि विंडो तो तू अपनी कार भी देख सकदा, चलो अपनी निगरानी असीं आप रख लवांगे, पहला एक रूम चैक कर लैने आ, ते ब्रेकफास्ट इनकलूडेड आ, दैट मीनस कि हुण मैनूं ब्रेकफास्ट दी कोई टेंशन नहीं हैगी, बाकी रूम देखदे आ 211 नंबर। हाँ सही है यार, डिजिटल जिहा नहीं वधिया लगदा, चाबियां चूबियां मिलन नाल इदां इह सही लगदा कम। ओके बाथ सही है यार, नीट एंड क्लीन परफेक्ट, इहदी लाइट कित्थों जगनी आ। ओके सही है, ऑल गुड परफेक्ट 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 परफेक्ट, तो सब तो वधिया इत्थों आपां अपनी गड्डी देख सकते हैं। देखो तुहानूं देख नहीं रही, विंडो खोल के दुकानों आओ जी, अपनी गड्डी नूं भी आपां देख सकते हैं। चलो भी सही है, ऑल गुड आ, 3 नाइट लई ही मैं कर देना बुकिंग, तो उन्होंने कह देना यार जे रस्ता साफ होया मैनूं पहला जे चैकआउट करना पिया ते पैसे तुसी वापस दे दो, जाके गलबात कर लेने, समान समून लियाइए ते करिए फिर चेक इन इत्थे। हेलो थैंक यू। अच्छा यार आ मैं फूड मंगाया सीगा, आ कोक ते फ्रिज दे विच पिया सीगा, इत्थे कोक पानी दी बोतलां सारा कुछ अवेलेबल हैगा सीगा,
235 ਲੀਰਾ ਦਾ ਪਿਆ, ਦੈਟ ਮੀਨਸ 7 ਕੁ ਯੂਰੋ ਬਣ ਗਏ, 7 ਯੂਰੋ 'ਚ ਯਾਰ ਖਾਣਾ ਮਿਲ ਗਿਆ, ਸਹੀ ਆ। ਦੇਖਦੇ ਹਾਂ ਵਿੱਚ ਕੀ ਕੁਛ ਆ, ਕਿਉਂਕਿ ਹੋਟਲ ਵਾਲਾ ਕਹਿੰਦਾ ਸੀਗਾ ਕਿ ਯਾਰ ਇਹਨਾਂ ਨੂੰ ਇੰਗਲਿਸ਼ ਉਂਗਲਿਸ਼ ਆਉਂਦੀ ਨਹੀਂ ਇੰਨੀ ਵਧੀਆ, ਮੈਂ ਕਿਹਾ ਚੱਲ ਮੈਨੂੰ ਕਿਹੜੀ ਆਉਂਦੀ ਆ, ਬਟ ਕਹਿੰਦਾ ਵੀ ਮੈਂ ਔਡਰ ਕਰ ਦੂੰਗਾ ਤੇਰਾ ਫੂਡ। ਹਾਂ ਨੇ ਔਡਰ ਕਰਤਾ ਵੈਜੀਟੇਰੀਅਨ, ਆ ਵਾ ਜੀ ਰਾਈਸ ਆ ਵਿੱਚ ਮਸ਼ਰੂਮ ਅਤੇ ਪਾਪਰੀਕਾ ਸ਼ਿਮਲਾ ਮਿਰਚ ਜਿੱਦਾਂ ਆਪਾਂ ਕਹਿ ਸਕਦੇ ਹਾਂ, ਉਹ ਟਮਾਟਰ ਇੱਦਾਂ ਕੁਛ ਪਾਇਆ ਹੋਇਆ ਇਹਦੇ ਵਿੱਚ। ਆਹ ਦੇਖਦੇ ਹਾਂ ਕੀ ਆ, ਗਰਮ ਗਰਮ ਆ ਬ੍ਰੈਡ ਦੇ ਨਾਲ, ਬਿਲਕੁਲ ਗਰਮ ਗਰਮ ਨੇ ਬ੍ਰੈਡ ਦੇ, ਵੈਸੇ ਵੀ ਯਾਰ ਫ੍ਰੀ ਦਿੰਦੇ ਆ। ਇਹ ਸੈਲਡ ਹੋਣਾ ਜਿੱਥੇ ਤੱਕ ਮੈਨੂੰ ਲੱਗਦਾ, ਅਤੇ ਆਹ ਹੋ ਗਿਆ ਜੀ ਸੈਲਡ, 7 ਯੂਰੋ ਦੇ ਵਿੱਚ ਫੂਡ ਮਿਲ ਗਿਆ ਸਾਨੂੰ। ਚਲੋ ਫੂਡ ਛਕੀਏ ਫਿਰ ਆਪਾਂ ਸਿਟੀ ਐਕਸਪਲੋਰ ਕਰਨ ਚੱਲਾਂਗੇ। ਅਤੇ ਬਾਹਰ ਬਰਫ਼ ਪੈ ਰਹੀ ਹੈ ਜ਼ਬਰਦਸਤ ਵਾਲੀ, ਉਹ ਦੇਖੋ। ਅਤੇ ਉੱਥੇ ਸਾਹਮਣੇ ਬਿਲਡਿੰਗ 'ਤੇ ਲਿਖਿਆ ਜੀ ਕਿ ਅੱਲਾਹ ਅੱਲਾ ਪਾਕ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਚੰਗਾ ਜੀ ਸ਼ਕੀਆ ਫੂਡ ਫਿਰ ਆਪਾਂ ਫਿਰ ਚੱਲਦੇ ਹਾਂ ਸਿਟੀ ਵੱਲ। ਹਾਂਜੀ ਜੀ ਗੁੱਡ ਮੋਰਨਿੰਗ ਜੀ, ਕੱਲ੍ਹ ਤਾਂ ਕਿਤੇ ਮੈਂ ਗਿਆ ਨਹੀਂ ਘੁੰਮਣ, ਅੱਜ ਚੱਲਦੇ ਹਾਂ ਅਸੀਂ ਸਿਟੀ ਨੂੰ ਐਕਸਪਲੋਰ ਕਰ ਆਉਂਦੇ ਹਾਂ। ਰਾਤ ਕੱਲ੍ਹ ਅਤੇ ਰਾਤ ਪੂਰੀ ਬਹੁਤ ਜ਼ਿਆਦਾ ਸਨੋਅ ਪਈ, ਉਹ ਦੇਖੋ ਮੈਂ ਗੱਡੀ ਦਿਖਾਉਂਦਾ ਤੁਹਾਨੂੰ, ਪੂਰੀ ਭਰੀ ਪਈ ਉੱਪਰ ਤੱਕ। ਯਾਰ ਇਹ ਵੀ ਅਜੇ ਸਾਫ਼ ਕਰਨੀ ਪੈਣੀ, ਜੇ ਨਾ ਕੀਤੀ ਬਾਅਦ ਵਿੱਚ ਉੱਪਰ ਜਾਂਦੇ ਹਾਂ। ਬੜੇ ਦਿਲ ਦੁਲ ਵਾਹੇ ਉੱਪਰ ਹੈ ਬੱਚਿਆਂ ਨੇ। ਬ੍ਰੇਕਫਾਸਟ ਕਰੀਏ ਅਤੇ ਫਿਰ ਸਿਟੀ ਨੂੰ ਐਕਸਪਲੋਰ ਕਰਕੇ ਆਈਏ, ਪਹਿਲਾਂ ਤਾਂ ਬ੍ਰੇਕਫਾਸਟ ਕਰੀਏ ਜਾ ਕੇ ਥੱਲੇ। ਇੱਥੇ ਆ ਬ੍ਰੇਕਫਾਸਟ ਲਈ, ਦੇਖਦੇ ਹਾਂ ਕੀ ਕੁਛ ਅਵੇਲੇਬਲ ਹੁੰਦਾ ਬ੍ਰੇਕਫਾਸਟ ਵਾਸਤੇ। ਆਹ ਸਾਰਾ ਕੁਛ ਲੈ ਲਿਆ, ਕੁਛ ਆਲੂ ਓਲੀਵਿਨ ਚੀਜ਼ ਬ੍ਰੈਡ ਜੈਮ ਅਤੇ ਨੁਟੇਲਾ ਅਤੇ ਇੱਕ ਦੋ ਖੀਰੇ। ਬਰਫ਼ ਦੇਖੋ ਪਈ ਹੋਈ ਆ, ਇਹ ਸਾਰੀ ਲਾਉਣੀ ਪੈਣੀ ਆ, ਨਹੀਂ ਤਾਂ ਔਖਾ ਹੋ ਜਾਣਾ ਫਿਰ ਕੱਲ੍ਹ ਨੂੰ। ਪਹਿਲਾਂ ਸਾਰੀ ਲਾ ਲਈਏ, ਕਿਉਂਕਿ ਜੇ ਨਾ ਲਾਈ ਤਾਂ ਦੇਖੋ ਇੱਦਾਂ ਹੀ ਜੰਮੇ ਆਣੀ ਜਿੱਦਾਂ ਮਿਰਰ ਦੇ ਉੱਪਰ ਜੰਮੇ ਆ। ਇਹ ਲਾ ਦਿੰਦੇ ਸਾਰੀ ਸਾਫ਼ ਕਰ ਦਿੰਦੇ ਇੱਕ ਵਾਰੀ। ਸੋ ਲੈਟ ਮੀ ਇੰਟਰੋਡਿਊਸ ਟੂ ਯੂ ਆਵਰ ਗਾਈਡ ਟੂਡੇ। ਹੈਲੋ ਮਿਸਟਰ। ਹੈਲੋ, ਵਟ ਯੂਰ ਨੇਮ ਸਰ? ਅਮੈਸ਼। ਅਮੈਸ਼। ਸੋ ਇਹ ਅੱਜ ਜਿਹੜਾ ਕਿ ਸਿਟੀ ਦਾ ਸਾਰਾ ਅੱਜ ਮੈਨੂੰ ਟੂਰ ਕਰਾਉਣਗੇ, ਬੜੀ ਕਮਾਲ ਦੀ ਡੀਲ ਆਪਾਂ ਇਹਨਾਂ ਦੇ ਨਾਲ ਕਰ ਲਈ ਆ। ਗੱਲ ਸ਼ੁਰੂ ਹੋਈ ਸੀ 2500 ਲੀਰਾ ਤੋਂ, ਅਤੇ ਫਾਈਨਲ ਡੀਲ ਸਾਡੀ ਖਤਮ ਹੋਈ 800 ਲੀਰਾ 'ਤੇ। ਸੋ 800 ਲੀਰਾ ਦੇ ਨਾਲ ਸਾਰਾ ਸਿਟੀ ਦਾ ਜਿਹੜਾ ਕਿ ਟੂਰ ਸਾਨੂੰ ਕਰਾਉਣਗੇ ਅੱਜ। ਸੋ ਮੈਂ ਵਟ ਇਜ਼ ਆਵਰ ਫਸਟ ਲੋਕੇਸ਼ਨ? ਫਸਟ ਕਾਸਲ ਆਫਟਰ ਮੈਡਰਸ ਲਾਈਕ ਯੂਨੀਵਰਸ ਦੇ ਐਂਸ਼ੀਅਨਟ ਥਿੰਗ। ਓਕੇ। ਐਂਡ ਆਫਟਰ ਵੀ ਸੀ ਦ ਬਿਗ ਮੋਸਕ। ਆਫਟਰ ਟੋਮਸ। ਓਕੇ। ਐਂਡ ਫਸਟ ਵਟ ਇਜ਼ ਆਵਰ ਫਸਟ ਲੋਕੇਸ਼ਨ? First is castle. Castle. Yes. Here is the start of the jewelry shops bazaar, like Taj Mahal we call. Rings, earrings and some gold items. ਜਿੰਨੀਆਂ ਵੀ ਤੁਸੀਂ ਸ਼ਾਪਸ ਦੇਖ ਰਹੇ ਆ ਇਹ ਸਾਰੀਆਂ ਗੋਲਡ ਨਾਲ ਰਿਲੇਟਡ ਆ। ਜਿਹਨੂੰ ਵੀ ਗੋਲਡ ਚਾਹੀਦਾ ਵਾ ਕਹਿੰਦੇ ਆ ਕਿ ਇਹ ਟਰਕੀ ਦੇ ਵਿੱਚ ਐਥੂਰ ਮਚਾਣ ਕੇ ਗੋਲਡ ਜਿਹੜਾ ਵਾ ਪੂਰੇ ਟਰਕੀ ਨਾਲੋਂ ਇੱਥੇ ਸਸਤਾ ਮਿਲਦਾ। ਆਹ ਸਾਰਾ ਪੀਣ ਵਾਲਾ ਪਾਣੀ ਆ। ਹਾਂਜੀ, ਇੱਥੋਂ ਲੋਕ ਆਣ ਕੇ ਆਪਣਾ ਪਾਣੀ ਭਰ ਲੈਂਦੇ ਨੇ, ਸਾਰਾ ਸਿੱਧਾ ਗਲੇਸ਼ੀਅਰ ਤੋਂ ਆ ਰਿਹਾ। ਲਓ ਜੀ ਵਿਜ਼ਿਟ ਕਰਨ ਲੱਗਿਆ, ਪਹਿਲਾਂ ਅਸੀਂ ਐਰਜ਼ੂਰਮ ਦਾ ਕੈਸਟਲ। ਕੈਸਟਲ ਦੇ ਅੰਦਰ ਐਂਟਰ ਹੋ ਗਿਆ ਅਤੇ 60 ਲੀਰਾ ਦੀ ਜਿਹੜੀ ਟਿਕਟ ਲੱਗੀ ਅੰਦਰ। ਲਓ ਜੀ ਆਪਾਂ ਚੱਲਦੇ ਹਾਂ ਉੱਪਰ ਮੀਨਾਰ ਦੇ, ਅਤੇ ਆਹ ਟਾਈਮ ਪੀਸ ਬਾਹਰੋਂ ਤਾਂ ਤੁਸੀਂ ਬਹੁਤ ਦੇਖਿਆ ਹੋਣਾ, ਅੰਦਰੋਂ ਵੀ ਦੇਖ ਲਓ। ਇਹ ਟਾਈਮ ਪੀਸ ਕਿੰਨਾ ਪੁਰਾਣਾ ਹੈ, 1873 ਦਾ ਜੀ। ਲਓ ਜੀ ਆਪਾਂ ਆ ਗਿਆ ਮੀਨਾਰ ਦੇ ਉੱਪਰ, ਇਹਦਾ 360 ਵਿਊ ਪਹਿਲਾਂ ਦੇਖਦੇ ਹਾਂ। ਹਾਂਜੀ, ਨਾਲ ਤੁਹਾਨੂੰ ਦਿਖਾਉਂਦੇ ਹਾਂ ਇਹ ਸਿਟੀ ਪੂਰੀ ਦਾ 360 ਵਿਊ ਹੋ ਗਿਆ। ਅੱਛਾ, ਹੁਣ ਇਹ ਆਪਣੇ ਵੀਰ ਗਾਇਕ ਤੋਂ ਇੱਕ ਚੀਜ਼ ਪਤਾ ਲੱਗੀ, ਉਹ ਜੋ ਤੁਸੀਂ ਦੇਖ ਰਹੇ ਆ ਨਾ ਦਿਸ, ਇਹਨੂੰ ਕਹਿੰਦੇ ਚੁੰਬਿਆ। ਤੇ ਇੱਥੇ ਇੱਦਾਂ ਦੇ ਸਿਟੀ ਦੇ ਵਿੱਚ ਕਾਫੀ ਨੇ ਹੋਰ ਵੀ, ਉਹ ਪਿੱਛੇ ਤੁਸੀਂ ਦੇਖੋ 3, ਉਹ ਪਿੱਛੇ ਦੇਖ ਰਹੇ ਨੇ, ਇੱਧਰਲੀ ਸਾਈਡ ਵੀ ਹੈਗੇ ਆ ਉਹ ਦੇਖੋ ਗੋਲ ਜਿਹਾ, ਅਤੇ ਜੇ ਆਪਾਂ ਇੱਧਰ ਜਾਂਦੇ ਹਾਂ ਆਹ ਦੇਖੋ ਇੱਥੇ ਵੀ ਹੈਗਾ। ਇਹਦਾ ਰੀਜ਼ਨ ਇਹ ਆ, ਇਹਨਾਂ ਦੱਸਿਆ ਕਿ ਇੰਨੇ ਜ਼ਿਆਦਾ ਸਿਟੀ ਦੇ ਵਿੱਚ ਕਿਉਂ ਨੇ, ਕਿਉਂਕਿ ਜਿਹੜੇ ਵੀ ਲੋਕ ਇੰਪੋਰਟੈਂਟ ਲੋਕ, ਜਿੱਦਾਂ ਮੰਨ ਲਓ ਕਿਸੇ ਟਾਈਮ ਦਾ ਪ੍ਰੈਜੀਡੈਂਟ ਹੋਇਆ ਜਾਂ ਜਿਹੜੇ ਵੀ ਮਸ਼ਹੂਰ ਲੋਕ ਜਿਨ੍ਹਾਂ ਨੇ ਕੌਮ ਵਾਸਤੇ ਕੁਛ ਕੀਤਾ ਹੋਵੇ, ਉਹਨਾਂ ਲੋਕਾਂ ਨੂੰ ਇੱਥੇ ਦਫਨਾਇਆ ਗਿਆ ਸੀ। ਪੂਰੀ ਸਿਟੀ ਦੇ ਵਿੱਚ ਉਹਨਾਂ ਨੂੰ, ਉਹਨਾਂ ਦੀ ਫੈਮਿਲੀ ਨੂੰ ਇੱਥੇ ਦਫਨਾਇਆ ਗਿਆ। ਪੂਰੀ ਸਿਟੀ ਦੇ ਵਿੱਚ ਤਕਰੀਬਨ ਕਹਿ ਰਿਹਾ ਕਿ 300-400 ਜਿਹੜੇ ਕਿ ਇੱਦਾਂ ਦੇ ਹੋਣਗੇ ਪੂਰੀ ਸਿਟੀ 'ਚ। ਅਤੇ ਸਿਟੀ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹ 1 ਮਿਲੀਅਨ ਦੇ ਕਰੀਬ ਕਰੀਬ ਲੋਕ ਰਹਿੰਦੇ ਨੇ ਇੱਥੇ।
लैंडस्केप देखो यार कि कमाल है इतने हाइट से आने के वैसे भी लैंडस्केप की खूबसूरती बच जाती है उत्तों स्नो पई हो फिर तो क्या बात है। इस मीनार तो एक होर वीर ने मैनू स्टोरी दसी कि ओ जो तुसी पिछे देख रहे हैं ना ये असल दे विच आ डिफेंस वास्ते अटैक वास्ते जो ये सिटी के उपर अटैक कोई करेगा तो जिहड़ी इत्थों दे लोग ने ओ एदां उपर पहाड़ी दे उपर चढ़ जांदे ने एक उधरली साइड ते आ एक इधरली साइड ते आ इदां ही वक्को वक्क शहर के चार सफेरे पहाड़ियों के उपर किले बनाए हुए ने इन्हां ने कादे वास्ते अटैक करन वास्ते कि जदों इस सिटी के उपर कोई चढ़ाई करके आऊगा तो वह अटैक कर सकन। इधरली साइड जी आप चल जाते हैं इधरली साइड आ उपर तुम देख रहे हो उतो जी कि स्कीइंग होंगी आ जो कॉम्पीटिशन भी होंगे तो आई स्कीइंग इधरली साइड की स्कीइंग भी एक माउंटेन आ जे तुम देख जाए वीडियो के जस्ट मूमेंट हाँ वो देखो इतना भी जी है कि स्कीइंग की जाती है तोपा के गोलियां का ढेर ही लगा पाया जे इतने फसला जरा कि बहर कड के रखा है इन्होंने सारे तोपा के गोले आ किला एक्सप्लोर हो गया आप हम चलिए किले तो बहर अपनी नैक्सट डायरेक्शन वालों वट इज द नैक्सट नैक्सट इज बिग मॉस्क बिग मॉस्क जी हूँ आप चले इस मस्जिद के कहते हैं उलुजामे राइट जो आप इन ट्रांसलेट करिए तो कहें कहते हैं कि बिग मॉस्क बाउंड्री तो आप अगे नहीं जा सकते उधर सी जेंट्स की एंट्री इधर आ लेडीज की एंट्री उन्होंने वक्री एंट्री इधर अंदर आप जा गए हैं तो ये वीर जो मेरे नाल पांच वक्त नमाजी आ पांच वक्त नमाज पढ़ता है दस रहे थे अंदर के की सिस्टम है इन्हों का कुरान पढ़ने का की सिस्टम मैं पूछ रहा था तो पांच टाइम जोड़ा भी नमाज पढ़ता वा ज कुरान उन्हें अंदर आ पढ़नी आ हाँ जी इन्हें वीर ने दसा कि पंजी टाइम तो उन्होंने जिदा अपना जिन्होंने आप शनाना कहें पांच शनाना साढ़ा हो गया मूँह धोना बट इन्हों का वा तुरली करनी नक्क साफ करना कन्ना साफ करना धौन साफ करना पैरों साफ करना तो शेर अंदर जाके ये अपना नमाज पढ़ सकते ये आ जी इन्हों धर्म का। हाँ जी चलो आप फिर अगे चलिए एक होर म्यूजियम को लैके आए सन जेड़ा कि इस टाइम म्यूजियम आ तो पहला किसी टाइम से आई थिंक मस्जिद होंदा सीगा या यूनिवर्सिटी होंदी सीगी बट जो भी होंदा सीगा हुण देखदे अंदर जाके जो ओपन होया तो अंदरों देखदे आ नहीं ओपन होया तो फिर आप अगे चलते हैं। ये म्यूजियम तो क्लोज आ बट हिस्टरी बड़े कमाल की पता लगी एक आ देखो दो तुसी मीनारा देख रहे हो उपर एक वड्डी है तो एक छोटी आ ये मीनार की बड़ी कमाल की हिस्टरी आ कहते हैं कि जी दोनों मीनारा ने एक वड्डी है एक छोटी आ हुण दस रहा सी वीर कहिंदा भी एक बार जी कि इत्थों एक मास्टर नूं रिप्रजेंट करदी है तो एक स्टूडेंट नूं की होया कि जो मास्टर स्टूडेंट न मतलब लैसन दे रहा है ज पढ़ा रहा है जिन्हें जिन्हों काबिल बनाया इस इन्ना काबिल बन गया कि जोड़ा स्टूडेंट से वो मास्टर तो अगे निकल गया। हाँ जी तो स्टूडेंट जो मास्टर तो अगे निकल गया तो मास्टर को ये चीज़ बर्दाश्त नहीं हुई कि मेरा स्टूडेंट मेरे तो भी अगे कि निकल गया। हाँ जी तो वह मास्टर ने उतों फिर अपने सुसाइड किया उपरों बिल्डिंग तो इस करके जी एक मीनार आड़ी आ एक मीनार जी छोटी आ अच्छा वो सुसाइड तो बाद जो स्टूडेंट सेगा उन्हें रियलाइज़ किया कि जेड़ा मेरा टीचर आ मेरा गुरु आ मेरा मास्टर आ मैं उस तो अगे कि लंघ सकता वा उन्हें भी उतो सुसाइड कर लिया। तो ये जी कि हिस्टरी आ वो हिस्टरी अंदर भी हैगी बट इस टाइम क्लोज आ तो आप फिर चलते हैं हम अपनी नैक्स लोकेशन वाल। सो इस जगह पर कुछ ना कुछ खाना बना के जोड़ा कि गरीबों की मदद की जाती है ਉਹਦੇ ਵਾਸਤੇ ਕਿਚਨ ਬਣਾਈ ਹੋਈ ਹੈ ਕਿ ਇਹਨਾਂ ਨੇ ਇੱਥੇ ਬੰਦਾ ਕਹਿੰਦਾ ਕਿ ਤੁਹਾਨੂੰ ਜਿਹੜੀ ਆ ਟ੍ਰੈਡੀਸ਼ਨਲ ਟੀ ਪਿਓਈ ਸੋ ਇਹ ਟੀ ਜਿਹੜੀ ਆ ਵੀਰ ਆਫਰ ਕਰ ਰਿਹਾ ਮੈਨੂੰ ਤੇ ਆਪਾਂ ਟਰਾਈ ਕਰਦੇ ਆ ਕਹਿੰਦੇ ਆ ਕਿ ਲੈਮਨ ਜਿਹੜਾ ਵਾ ਉਹ ਤੁਸੀਂ ਟੀ ਦੇ ਵਿੱਚ ਸੁੱਟੋ ਤੇ ਫਿਰ ਪੀਓ ਲੈਮਨ ਆਪਾਂ ਵਿੱਚ ਸੁੱਟਦਾ ਹੁਣ ਆਪਾਂ ਛੱਡ ਦਿੰਦੇ ਤੁਹਾਨੂੰ ਮੈਂ ਟਰਾਈ ਕਰਕੇ ਦੱਸਦਾ ਕਿ ਮੈਨੂੰ ਟੀ ਕਿੱਦਾਂ ਦੀ ਲੱਗਦੀ ਆ। ਹਾਂਜੀ ਵਾਹਿਗੁਰੂ
ਯਾਰ ਉਹ ਹੀ ਆ ਆਪਣੀ ਟੀ ਜਿਹੜੀ ਹੁੰਦੀ ਆ ਬਸ ਵਿਦਆਊਟ ਵਿਦਆਊਟ ਮਿਲਕ ਤੇ ਵਿਦਆਊਟ ਸ਼ੂਗਰ ਕਾਵਾ ਵਾਪਰ ਜਿੱਦਾਂ ਬਿਨਾਂ ਦੁੱਧ ਮੈਨੂੰ ਇੰਨਾ ਪਸੰਦ ਨਹੀਂ ਆ ਬਟ ਹੁਣ ਇਹ ਟ੍ਰੀਟ ਦੇ ਰਿਹਾ ਤੇ ਮੈਂ ਤਾਂ ਕਰਕੇ ਪੀਣ ਲੱਗ ਗਿਆ ਬਟ ਮੈਨੂੰ ਇੱਥੋਂ ਵੀ ਜਿਹੜੀ ਟੀ ਉਹ ਬਿਲਕੁਲ ਪਸੰਦ ਨਹੀਂ ਆਈ ਕਿਉਂਕਿ ਦੁੱਧ ਤੋਂ ਬਿਨਾਂ ਆਪਾਂ ਯੂਜ਼ਫੁਲ ਨਹੀਂ ਹੈਗੇ ਪੀਣ ਲਈ ਪੀਂਦੇ ਆਪਾਂ ਹੁਣ ਆਪਾਂ ਇੱਥੇ ਇੱਕ ਹੋਰ ਮਸਜਿਦ 'ਚ ਆਏ ਹਾਂ ਇਹਨੂੰ ਕਹਿੰਦੇ ਲਾਲਾ ਪਾਸ਼ਾ ਆਹ ਦੇਖੋ ਜਿਹੜੇ ਮੈਂ ਰੂਲਸ ਤੁਹਾਨੂੰ ਦੱਸੇ ਸੀ ਨਾ ਸਾਰੇ ਇੱਥੋਂ ਇਹ ਫੋਲੋ ਕਰਦੇ ਆ ਜਿੱਦਾਂ ਪੈਰ ਧੋਣੇ ਕੰਨਾਂ ਨੂੰ ਸਾਫ਼ ਕਰਨਾ ਹਾਂਜੀ ਜਿੱਦਾਂ ਉਹ ਕਰ ਰਿਹਾ ਆਲਰੇਡੀ ਉਹ ਦੇਖੋ This water is cold. This water is cold. Okay, पानी ठंडा ही है वैसे. आ देखो हैंग करने की जिड़ियां कि किलियां टंगियां यहां देखो लाइया हुई तुसी अपने कपड़े ते हैंग करके ते शीशा भी लाए हुए ने हां अपने आप नूं साफ सुथरा करके फिर अंदर जाओ भाई ਸਾਡੇ ਜਿੱਦਾਂ ਵਿਦਿਆਲੇ ਹੁੰਦੇ ਆ ਨਾ ਜਿੱਦਾਂ ਸਾਡੇ ਕਹਿ ਸਕਦੇ ਆ ਕਿ ਸੰਪਰਦਾਵਾਂ ਹੁੰਦੀਆਂ ਜਿੱਥੇ ਕਿ ਪੜ੍ਹਾਇਆ ਜਾਂਦਾ ਜਿੱਦਾਂ ਟਕਸਾਲਾਂ ਹੁੰਦੀਆਂ ਇੱਦਾਂ ਇਹਨਾਂ ਦੀ ਇਹ ਜਗ੍ਹਾ ਸੀ ਜਿੱਥੇ ਕਿ ਇਸਲਾਮਿਕ ਰਿਲੀਜ਼ਨ ਬਾਰੇ ਸਿੱਖਣਾ ਕੁਰਾਨ ਬਾਰੇ ਸਿੱਖਣਾ ਤੇ ਇੱਥੇ ਜਿਹੜਾ ਕਿ ਦੱਸਿਆ ਜਾਂਦਾ ਸੀਗਾ ਬਟ ਹੁਣ ਨਹੀਂ ਹੁਣ ਤੇ ਅੰਦਰ ਮਿਊਜ਼ੀਅਮ ਆ ਹੁਣ ਮੈਂ ਪੁੱਛਿਆ ਸੀ ਉਹਨੂੰ ਕਿ ਹੁਣ ਤੁਸੀਂ ਜੇ ਸਿੱਖਣਾ ਹੋਏ ਤਾਂ ਕਿੱਥੋਂ ਸਿੱਖ ਪਾਉਂਦੇ ਆ ਕਹਿੰਦੇ ਹੁਣ ਸਿਰਫ ਮਸਕ ਦੇ ਅੰਦਰ ਜਾ ਕੇ ਮਸਜਿਦ ਦੇ ਅੰਦਰ ਜਾ ਕੇ ਜਿਹੜਾ ਕਿ ਸਿੱਖ ਸਕਦੇ ਆ ਪਹਿਲਾਂ ਇਹ ਜਗ੍ਹਾਵਾਂ ਹੁੰਦੀਆਂ ਸੀ ਜਿੱਥੇ ਜਾ ਕੇ ਸਾਰਾ ਕਿ ਆਪਣਾ ਗਿਆਨ ਪ੍ਰਾਪਤ ਕਰ ਸਕਦੇ ਸੀ ਬਟ ਹੁਣ ਇਹ ਅੰਦਰ ਸਿਰਫ ਮਿਊਜ਼ੀਅਮ ਆ ਤੇ ਮਿਊਜ਼ੀਅਮ ਬੰਦ ਵਾਏ ਵੀ ਜੇ ਤੁਸੀਂ ਵੀ ਟਰੈਵਲ ਕਰ ਰਹੇ ਆ ਨਾ ਯੂਰਪ ਤੋਂ ਤੁਸੀਂ ਟਰਕੀ ਕਰੋਸ ਕਰਕੇ ਇਰਾਨ ਨੂੰ ਜਾਣਾ ਇਰਾਨ ਬਾਰਡਰ ਕਰੋਸ ਕਰਨ ਤੋਂ ਪਹਿਲਾਂ 1.5-2 ਘੰਟੇ ਪਹਿਲਾਂ ਇਹ ਸਿਟੀ ਆਉਂਦੀ ਆ ਇਹਨੂੰ ਐਰਜ਼ੂਰਮ ਕਹਿੰਦੇ ਆ ਇਹੋ ਸਭ ਤੋਂ ਵੱਡੀ ਸਿਟੀ ਆ ਇੱਥੇ ਤੁਸੀਂ ਰੁਕ ਸਕਦੇ ਆ ਇੱਕ ਪੜਾਅ ਕਰਕੇ ਫਿਰ ਤੁਸੀਂ ਬਾਰਡਰ ਕਰੋਸ ਕਰ ਸਕਦੇ ਸੋ ਇਸ ਕਰਕੇ ਬੈਟਰ ਵੀ ਇਹ ਆ ਕਿ ਤੁਸੀਂ ਐਰਜ਼ੂਰਮ ਰੁਕ ਲਓ ਵੈਸੇ ਵੀ ਇੱਥੇ ਗੋਲਡ ਵਗੈਰਾ ਕਹਿੰਦੇ ਕਿ ਸਸਤਾ ਹੈ ਆਪਾਂ ਨੂੰ ਕੋਈ ਇੰਟਰਸਟ ਨਹੀਂ ਜਿਹਨੂੰ ਇੰਟਰਸਟ ਆ ਗੋਲਡ ਵਗੈਰਾ ਲਈ ਉਹ ਤੁਸੀਂ ਇੱਥੇ ਟਰਾਈ ਕਰ ਸਕਦੇ ਹੋ ਲਓ ਜੀ ਇੱਥੇ ਆਪਾਂ ਆਏ ਹਾਂ ਤੇ ਇਹ ਆ ਟਰਕੀ ਦਾ ਮੈਪ ਤੇ ਮੈਪ ਦੇ ਵਿੱਚ ਕੁਛ ਟਾਈਮ ਵਗੈਰਾ ਬਣਾਇਆ ਹੋਇਆ ਤੇ ਮੇਨ ਗੱਲ ਇੱਥੇ ਆ ਕਿ ਜਿਹੜਾ ਲੈਫਟ ਸਾਈਡ ਤੇ ਆ ਇਹ ਟਰਕੀ ਦਾ ਪਹਿਲਾ ਪ੍ਰੈਜ਼ੀਡੈਂਟ ਸੀਗਾ ਇੱਥੇ ਸੋ ਆ ਜੋ ਵੀ ਇਹਨਾਂ ਨੇ ਮੀਨਾਕਾਰੀਆਂ ਕੀਤੀਆਂ ਨੇ ਇੱਥੇ ਮੈਂ ਕਿਹਾ ਚਲੋ ਤੁਹਾਨੂੰ ਵੀ ਸ਼ੋਅ ਕਰ ਦੇਣਾ ਤੇ ਹੁਣੇ ਜਿਹੜੇ ਗਾਈਡ ਨੇ ਦੱਸਿਆ ਕਿ ਇਹ ਸੀਗਾ ਟਰਕੀ ਦਾ ਪਹਿਲਾ ਜਿਹੜਾ ਪ੍ਰੈਜ਼ੀਡੈਂਟ ਜਦੋਂ ਟਰਕੀ ਦਾ ਰਾਜ ਆਪਣੇ ਹੱਥਾਂ ਦੇ ਵਿੱਚ ਆਇਆ ਸੀਗਾ ਤੇ ਸਮਰ ਦੇ ਵਿੱਚ ਕਹਿੰਦਾ ਵੀ ਉਹ ਉੱਤੋਂ ਪਾਣੀ ਛੱਡ ਦਿੰਦੇ ਆ ਉਹ ਜਿਹੜਾ ਪਹੀਆ ਵਾ ਉਹ ਘੁੰਮਦਾ ਵਾ ਤੇ ਬਸ ਪਾਣੀ ਇੱਥੇ ਆ ਜਾਂਦਾ ਕਿਆ ਸਾਰਾ ਕੁਝ ਅਸੀਂ ਅੱਜ ਵਿਜ਼ਿਟ ਕਰਕੇ ਆਏ ਹਾਂ ਉਹ ਅਸੀਂ ਕੈਸਟਲ ਗਏ ਸੀ ਤਾਂ ਮੀਨਾਰ ਉੱਪਰ ਚੜ੍ਹੇ ਸੀਗੇ ਉਹ ਟਾਈਮ ਪੀਸ ਫਿਰ ਆਹ ਮਸਜਿਦ ਜਿਹੜੀ ਆਪਾਂ ਦੇਖੀ ਸੀਗੀ ਜਿੱਥੇ ਹਿਸਟਰੀ ਦੱਸੀ ਸੀ ਤੁਹਾਨੂੰ ਮੈਂ ਦੋਨਾਂ ਦੀ ਇੱਕ ਟੀਚਰ ਸੀਗਾ ਅਤੇ ਇੱਕ ਉਹਦਾ ਸਟੂਡੈਂਟ ਸੀਗਾ ਜਿਹਨਾਂ ਦੋਨਾਂ ਨੇ ਸੁਸਾਈਡ ਕੀਤਾ ਸੀਗਾ ਹੈ ਨਾ ਤੋ ਬਸ ਆਹ ਪ੍ਰੈਜ਼ੀਡੈਂਟ ਇਹਨਾਂ ਦਾ ਆਹ ਬਾਕੀ ਜੋ ਵੀ ਆ ਮੀਨਾਕਾਰੀਆਂ ਆਪਾਂ ਦੇਖ ਲੈਂਦੇ ਹਾਂ ਟਰਕੀ ਦੀ ਵੀ ਤੁਹਾਨੂੰ ਪਤਾ ਹੀ ਕਿ ਹਿਸਟਰੀ ਬਾ ਕਮਾਲ ਹੀ ਰਹੀ ਆ ਇਹਨਾਂ ਨੇ ਵੀ ਬੜੇ ਜਗ੍ਹਾਵਾਂ ਦੇ ਉੱਪਰ ਆਪਣਾ ਜਿਹੜਾ ਅੰਪਾਇਰ ਖੜਾ ਕੀਤਾ ਸੀਗਾ ਅਤੇ ਬੜੀ ਜਗ੍ਹਾਵਾਂ ਦੇ ਉੱਪਰ ਰਾਜ ਕੀਤਾ ਸੀਗਾ ਬੜੇ ਬੜੇ ਸਾਲ ਪਿੱਛੇ ਆਪਾਂ ਹਿਸਟਰੀ ਦੇਖਦੇ ਹੀ ਆਏ ਹਾਂ ਗਰੀਸ ਲੋਕਾਂ ਦੇ ਉੱਪਰ ਕਿੱਦਾਂ ਰਾਜ ਕੀਤਾ ਸੀਗਾ ਹੈ ਨਾ ਸੋ ਟਰਕੀ ਦਾ ਰਾਜ ਜਿਹੜਾ ਕਾਫੀ ਦੂਰ ਤੱਕ ਰਿਹਾ ਹੁਣ ਇਹ ਭਰਾਵਾ ਸ਼ਾਂਤੀ ਨਾਲ ਬਹਿ ਗਏ ਨੇ ਇਹ ਵੀ ਅਤੇ ਸਾਰਾ ਕੁਛ ਹੈਂਡਮੇਡ ਹੀ ਆ ਹੈ ਤੀਰ ਕਮਾਨ ਉਹ ਪਿੱਛੇ ਇੱਕ ਗੰਨ ਰੱਖੀ ਆ ਕਿੰਨੇ ਤਰ੍ਹਾਂ ਦਾ ਸਮਾਨ ਜਿਹੜਾ ਹੈਂਡਮੇਡ ਹੀ ਆ ਸਰ ਇੱਥੇ ਮੈਗਨੇਟ ਨੇ ਆਹ ਸਿਮਰਨੇ ਨੇ ਇਹਨਾਂ ਦੇ ਮੋਸਟਲੀ ਲੋਕਾਂ ਨੇ ਹੱਥਾਂ 'ਚ ਵੜੇ ਹੁੰਦੇ ਦੇਖੋ ਯਾਰ ਸਿਮਰਨਾ ਕਿੱਡਾ ਵੱਡਾ ਹੈ ਅੱਛਾ ਇਹਦੀ ਮੋਤੀ ਗਿਣੀ ਕਿੰਨੇ ਹੋਣਗੇ ਪਹਿਲਾਂ ਤਾਂ ਤੁਸੀਂ ਪੂਰਾ ਦੇਖੋ ਏਡਾ ਵੱਡਾ ਸਿਮਰਨਾ ਟੰਗਿਆ ਇੱਥੇ ਚਲੋ ਇਹਦੇ ਆਪਾਂ ਮੋਤੀ ਗਿਣਦੇ ਹਾਂ ਕਿੰਨੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਲਓ ਜੀ 108 ਮਣਕੇ ਵਾਲਾ ਸਿਮਰਨਾ ਨਹੀਂ ਹੈਗਾ ਸਿਰਫ 25 ਮਣਕੇ ਵਾਲਾ ਸਿਮਰਨਾ 108 ਵਾਲਾ ਹੁੰਦਾ ਤਾਂ ਬਹੁਤ ਵੱਡਾ ਹੋਣਾ ਸੀਗਾ ਸੋ ਇਹ ਵੀਰ ਪਤਾ ਨਹੀਂ ਕਿਹੜੀਆਂ ਗਲੀਆਂ 'ਚ ਮੈਨੂੰ ਲਈ ਫਿਰਨ ਡਿਆ ਵਾ ਮੈਂ ਬਸ ਉਹਦੇ ਮਗਰ ਮਗਰ ਤੁਰਿਆ ਜਾ ਰਿਹਾ ਦੇਖੋ ਇਹਨਾਂ ਦੇ ਆਪਣੇ ਵੀ ਫਰਨੀਚਰ ਦਾ ਕੰਮ ਵਾ ਅਤੇ ਮੈਟ ਵਗੈਰਾ ਦੀ ਹੈਲਪ ਤਾਂ ਇਹਨਾਂ ਨੇ ਕਰ ਦੇਣੀ ਆਹ ਸਾਰੇ ਯਾਰ ਹੀਟਰ ਆ ਇਹ ਦੇਖੋ ਕਿੱਦਾਂ ਦੇ ਹੀਟਰ ਨੇ ਮੈਨੂੰ ਲੱਗਦਾ ਥੱਲੇ ਕੋੜੇ ਸੁੱਟਦੇ ਹੋਣਗੇ ਤਾਂ ਉੱਪਰੋਂ ਜਿਹੜੀ ਹੀਟ ਜਿਹੜੀ ਆ ਪ੍ਰੋਡਿਊਸ ਹੁੰਦੀ ਹੋਵੇਗੀ ਨਾਈਸ ਸੋ ਆਹ ਵੀ ਹੀਟਰ ਆ ਸੋ ਇਹ ਮਾਸਟਰ ਨੇ ਹੀਟਰ ਦੇ ਜੋ ਸਾਹਮਣੇ ਹਾਲੋ
ਆ ਦੇਖੋ ਖੁਦ ਹੀ ਯਾਰ ਬਣਾਉਂਦੇ ਨੇ ਹੈ ਆ ਦੇਖੋ ਇੱਥੇ ਹੈਂਡਮੇਡ ਖੁਦ ਬਣਾ ਕੇ ਤੇ ਨਾਲ ਹੀ ਪਰਲੇ ਬਣੇ ਸ਼ੌਪ ਆ ਆ ਸਾਰਾ ਕੁਛ ਆਪ ਹੀ ਤਿਆਰ ਕੀਤਾ ਇਹਨਾਂ ਨੇ ਜੋ ਕੁਛ ਵੀ ਆ ਸੋ ਆਹ ਜਿਹੜੀ ਪੂਰੀ ਗਲੀ ਆ ਇੱਥੇ ਸਾਰੇ ਜ਼ਿਆਦਾਤਰ ਹੀਟਰ ਹੀ ਆ ਹੀਟਰ ਗ੍ਰਿਲ ਤਵੇ ਫੈਨ ਟੀ ਵਾਸਤੇ ਇਹ ਕਿੱਡੇ ਕਿੱਡੇ ਵੱਡੇ ਔਜ਼ਾਰ ਨੇ ਚਲਾ ਤਾਂ ਮੰਨੇ ਛੋਟੇ ਛੋਟੇ ਉੱਧਰ ਦੇਖ ਕੇ ਮੈਂ ਜ਼ਿਆਦਾ ਕੁਛ ਅਟਰੈਕਟਿਵ ਹੋਊਗਾ ਦੇਖੋ ਕਿੱਡਾ ਵੱਡਾ ਹੁਣ ਆਪਾਂ ਐਂਟਰ ਹੋ ਗਏ ਹਾਂ ਦੂਸਰੀ ਮਾਰਕੀਟ ਦੇ ਵਿੱਚ ਜਿੱਥੇ ਮਿਲਦੀਆਂ ਵਾ ਤੈਤੀਸ਼ ਕੰਬਲ ਚਾਦਰਾਂ ਉੱਨ ਲਓ ਜੀ ਅੱਜ ਮੈਂ ਚੰਗੀ ਤਰ੍ਹਾਂ ਮਾਰਕੀਟ ਦੇਖੀ ਆਣ ਕੇ ਹਾਂਜੀ ਉਦੋਂ ਦਾ ਤਾਂ ਕਿਸੇ ਇੱਦਾਂ ਮਾਰਕੀਟ ਦੇ ਵਿੱਚ ਨਹੀਂ ਗਏ ਦੇਖੋ ਯਾਰ ਲਾਲ ਮਿਰਚ ਪਾਊਡਰ ਬਜ਼ੀਲੀਕੁਮ ਪਤਾ ਨਹੀਂ ਕੀ ਕੁਛ ਆ ਇਹ ਆ ਪੰਸਾਰੀ ਦੀ ਦੁਕਾਨ